ਸਾਲੇ 'ਚੋਂ ਹਰ ਬੰਦਾ ਜ਼ਿੰਦਗੀ ਦੇ ਹਰ ਸਾਹ ਨਾਲ ਮਕਰੂਜ਼ ਹੈ ਆਲ ਮੁਹੰਮਦ ਦੇ ਅਬਦੀ ਸਨਾਦ ਦਾ ਹਲ ਜਜ਼ਾਉਲ ਇਹਸਾਨ ਇਲਲ ਇਹਸਾਨ ਕਰਜ਼ ਦਾ ਕਰੋ ਸਲਵਾਤ ਬਾਵਾ ਦੇ ਬੁਲੰਦ ਭਰੋਸੇ ਚੰਦ ਬੰਦੇ ਸ਼ਾਮਿਲ ਨਹੀਂ ਹੋ ਸਕੇ ਇਬਾਦਤ ਚਟੀ ਸਮਝ ਕੇ ਨਹੀਂ ਔਜਬ ਸਮਝ ਕੇ ਬਾਵਾ ਦੇ ਬੁਲੰਦ ਬਾ ਜਮਾਤ ਸਲਵਾਤ ਅਦਾ ਕਰੋ الشيطان الرجيم بسم الله الرحمن الرحيم الصلوات بھائی میرے توجہ کر بو مجلس دا ذرا ماحول بنا بو الحمد لله الذي لا يبلغ مدحته القائلون الصلوات ثم الصلاة والسلام على النبي الأمي الهادي المهدي كوكب دري احمد المكي ومحمد المدني صلى الله عليه وسلم تسليما صلوا الذي كلا فشا نہیں و مارسلنا قيلا رحمت الليل عالمین نبی دی ذات اوچی صلوات صاحب الوقار و سکینہ المدفون بیارز مدینہ ادبیاں شبیر دی ذات ਰਸਾਇਣ ਮਰੀ ਤੇ ਰੱਖੀ ਮਜਲਿਸ ਦੀ ਬੁਨਿਆਦ ਪਹਿਲੀ ਮਜਲਿਸ ਪੜੀਏ ਸ਼ਾਮ ਦੇ ਵਿੱਚ ਅੱਜ ਰਸਾਇਣ ਥਈਏ ਜੀ ਬਿਸਮਿਲ੍ਲਾ ਮੈਂ ਹਜ਼ਾਰ ਬਾਰ ਰੱਖਾਂ ਕਿ ਨਾ ਦੀ ਤਵੱਜੋ ਨਹੀਂ ਮਜਲਿਸ ਵਾਲੇ ਪਾਸੇ ਜ਼ੇਨ ਮਜਲਿਸ ਵਾਲੇ ਪਾਸੇ ਗਿਲ ਪਿਆ ਸ਼ਬੀਰ ਦੀ ਜ਼ਾਕ ਰਸਾਇਣ ਮੇਰੀ ਨਾ ਅੱਜਾ ਕਿ ਨਾ ਨਹੀਂ ਸਮਝਾ ਮੈਂ ਲਫ਼ਜ਼ ਤਬਦੀਲ ਕਰਾਂਦਾ ਆਜਾ ਪਿਆ ਨਬੀਆਂ ਦੀ ਮੁਹਸਨਾ ਸਾਇਣ ਮੇਰੀ ਤੇ ਰੱਖੀ ਮਜਲਿਸ ਦੀ ਬੁਨਿਆਦ ਪਹਿਲੀ ਮਜਲਿਸ ਪੜੀਏ ਸ਼ਾਮ ਦੇ ਵਿੱਚ ਜਦ ਸਾਇਣ ਥਈਏ ਆਜ਼ਾਦ ਦੂਜੀ ਮਜਲਿਸ ਕਬਾਰ ਮਸੂਮਤ ਤੇ ਤੀਜੀ ਪੜੀਏ ਸ਼ਾਇਰ ਫਿਰਾ ਦੇ ਚੌਥੀ ਮਜਲਿਸ ਪੜੀਏ ਵਤਨ ਉੱਤੇ ਉਹ ਜਦਾਂ ਲੱਗੀਏ ਗੱਲ ਸੁਰਾ ਅੱਲਾ ਦੀਆਂ ਦੇ ਪਰਦੇ ਕਰੀ ਦਾਮਾ ਨੇ ਵਕਤ 'ਚ ਗੁੰਜਾਇਸ਼ ਨਹੀਂ ਮੈਂ ਕੋਈ ਮੁਕੰਮਲ ਮਜਲਿਸ ਪੜ੍ਹ ਸਕਾਂ ਕੈਦ ਉਹਨਾਂ ਦੀ ਛੁੱਟੀ ਜਿਨ੍ਹਾਂ ਦਾ ਇਸਤਕਬਾਲ ਕਰਨ ਵਾਲਾ ਕੋਈ ਨਾ ਸਰ ਚਾਹ ਜੀ ਨੇ ਗੁਜ਼ਾਕਰੀ ਦੀ ਸਮਝ ਆਉਂਦੀ ਹੈ ਕੈਸਟਾਂ ਰੋਜ਼ ਸੁਣ ਗਿੰਦੇ ਹੋ ਜ਼ਾਕਰੀ ਸਮਝਣ ਬੜਾ ਮੁਸ਼ਕਿਲ ਹੈ ਥੱਕਾ ਨਹੀਂ ਬੈਠਾ ਆਪਣੇ ਬਜ਼ੁਰਗ ਦੇ ਇੱਕ ਦੋਹੜੇ ਤੋਂ ਆਪਣੀ ਮਜਲਿਸ ਦੀ ਇਬਤਦਾ ਕਰੇ ਨਾ ਫਿਰ ਦੋਸੀ ਪਾਕਿਸਤਾਨ ਫਰਮਾਇੰਦੇ ਰਹਿੰਦੇ ਨੇ ਤੁਹਾਡੇ ਜਿਤਨੀ ਨਦੀ ਤਾਰ ਵਹੇ ਆਖਿਰ ਇੱਕ ਦੀ ਸੁੱਕ ਵਹਿੰਦੀ ਫਰਮਾਇੰਦੇ ਹਨ ਗੋਇਆ ਜਿਤਨੀ ਕਹਿੰਦੀ ਕੈਦ ਹੋਵੇ ਆਖਿਰ ਹਿਕਲੀ ਮੁੱਕ ਹੋਵੇਂਦੀ ਅੱਲਾ ਧੀਆਂ ਦੇ ਪਰਦੇ ਕਰੀ ਬਾਈ ਜੀ ਬਿਸਮਿਲ੍ਲਾ ਜੀ ਬਿਸਮਿਲ੍ਲਾ ਤੋੜੇ ਜਿਤਨੀ ਕਹਿੰਦੀ ਕੈਦ ਹੋਵੇ
आखिर एक नहीं मुक वेंदी। जेड़ा मातम दी नीयत ते मातमी आया बैठे कायनात दे रजील तरीन शख्स दा दरबार आलमीन दा शरीफ तरीन इमाम मजबूर जाकिर आदन चा जो इं आख्या सजाद कुर्सी ते बहे जेड़ा कुछ किताबें च मैं पढ़े इं ये नहीं आखा कुर्सी ते बहे अज तख्त आप लथे जेको समझ आ वे तो लफ्स ही हो तख्त आप ले के उथा खड़े जिथा नौ घंटे कैदी खड़े रहे हैं आदे सजाद वतन ते वल वन मैं तेरिया कैदा रिहा की बीमार दी रत वधी दे के फरमेंदन केड़ा वतन केंदा वतन ए आदे वतन मदीना बीमार आदे मदीना नाने मुहम्मद दे ए करबला लगा वंज रत वद पई इस ते रो के आदे करबला हे मेरे अकबर दी जागीर ए आदे जे मदीने ही नहीं वेंदा करबला ही नहीं वेंदा नजफ लगा वंज रो के फरमेंदन ते इंसाफ नहीं कीता नजफ दा वाली अमीर है असा गरीब हैं जैन मजलिस वाले पास खेना आख दे वजू दी सैन जा जामिने सर चा देख मेरे पास ते इंसाफ नहीं कीता नजफ दा वाली अमीर है असा गरीब हैं जेड़ा मातम दी नीयत आया बैठे आदे सजाद तेरा वतन कोई नहीं फरमेंदन न रुआ हुण उहो वतन है जिथा रश ढेर होवे क्या बात है भाई क्या बात है यादे सजाद कल में नूर महल दे दर ते आसा तेरी फुफी कोल माफी मंगन हुसैन दे खून दी माफी मंगन नूर महल दे दर ते आसा जेड़े अदब नवाज लोग बैठे हुए जितना अली दियां धियां बहवें और नूर महल होंदे कल नूर महल दे दर ते आसा तेरी फुफी कोल माफी मंगसा शाम दी औरतों को पता लग गए जो कल इस कमी ने वन हुसैन दे खून दी माफी मंगे चंद औरत शाम दियाँ टुर हुई उतियां जिथा आल मुहम्मद दे मस्तूरात दे देरे लगे हुए हैं एक जईफ आगा वधी है देख के आदि है भी त्वरे चो अली दी वड़ी धी केड़ी है हर परदादार ने आलिया दो इशारा किया सुन सो ए आ बैठी है सामने खत्म हो गई मेरी पढ़ाई तो मेरी दो गल्ला सुन चाटा खिदर खान जिसलिए आ बैठी ना सामने आदि है बीबी हुसैन दी वड़ी भेण तू है बीबी आदि हा मैं इतना ही डू डोड़े पिया पढ़दा अपने बुजुर्ग झंडीर साहब दे जे कुछ समझ आ गई मेरी मजलिस हो वैसी मेरे को मेंबर दी कसम है बीबी आदि खून दे खून हुसैन दी मालिक इतने मैं हाँ हाथ बन के आदि मैं सुने कल खून हुसैन दी मंगण मुआफी पिया आंदे समर जफा दा आदि बीबी तेरे वीर दिया नहीं वीर मरीवना जग विच कहें दुखिया दा आदि एक मशवरा दे दिया दुख एक दी दुख दुख मुक वैसन पी समसे जाम कजा दा आदि मशवरा इो हिवी वास्ता मा दी चादर दा ना बख्शे खून फेरा दा पता नहीं बंदा केड़ा है जेड़ा मातम नहीं कर सकता जी बिस्मिल्ला जी करा मैं हजार बार आखा यू हक है गरीबों के गम में रोवन दा जी बिस्मिल्ला मैं हजार बार आख हयाती हो भाई आदि दुख एक नहीं दुख दुख मुक वैसन पी समसे जाम कजा दा हिवी वास्ता मा दी चादर दा ना बख्शे खून फेरा दा जद ही गल की अली दीदी जमीन ते इवें झणी है जिमें पखी को गज लग दे इंदो देख के आदि बीबी मैं तो वीर हुसैन तो घोल घता ई पूरे अर्ज समा को आदि जे खून भिरा दा माफ करा कि मैं मुंह दिखले समा को अजरुकम अल्लाह कर तैयारी मातम दी भाई जी बिस्मिल्ला जे खून भिरा दा माफ करा कि मैं मुंह दिखले सा बीमार वालन नूर महल अम्मा मुबारक हो भी पुत्र तो देख के आदि मुबारक जो देने अकबर वाल है अम्मा नहीं वाला हुसैन वाल है अम्मा नहीं वाला मुबारक क्यों देना है मेरी जाकरी को दुआ कर छोड़े जड़े जाकर घर लोग बैठे हुए अम्मा वो आदे मैं तुम्हारी कैदा रिहा की जलाल आए अली दी धी दे चेहरे ते पोत्र दे पास देख के आदि आहद जो है मैं रिहा की ते मैं कोई ऊंधी कह देना क्या बात है भाई क्या बात है क्या बात है जिन्हें गुजार के पता लगता है ओ जो आहद है मैं रिहा की ते मैं कोई ऊंधी कह देना मैं हाँ अमरे खुदा दी कह देना बेबी आदि आज आखस जो मैं रिहा की ते इन्हें मतलब है हुसैनियत जीत गई है जो हुसैनियत जीत गई है तो मैं हाँ फातह शाम
ਬੀਬੀ ਆਦੀ ਜੇ ਮੈਂ ਫਾਤਿਹ ਸ਼ਾਮ ਹਾਂ ਤਾਂ ਹਰ ਫਾਤਿਹ ਆਪਣੇ ਮੁਤਾਲਬਾਤ ਤਸਲੀਮ ਕਰਵੇਂਦੇ। ਬੀਬੀ ਆਦੀ ਮੈਂ ਹਾਂ ਸ਼ਾਮ ਦੀ ਫਾਤਿਹਾ, ਮੇਰੀਆਂ ਚੰਦ ਸ਼ਰਾਇਤ ਨੇ। ਇੱਕ ਵਾਰ ਤਸਲੀਮ ਕਰੇ ਸੀ ਤਾਂ ਮੈਂ ਇੱਥੋਂ ਵੈਸਾਂ, ਵਰਨਾ ਇੱਥੋਂ ਕੋਈ ਨਹੀਂ ਵੰਡਣਾ। ਆਖਰੀ ਬੰਦੇ ਤੱਕ ਜਿਹੜਾ ਆਇਆ ਬੈਠੇ ਨੀਤ ਕੇ ਕਜ਼ਾ ਨਾ ਹੋ ਸੀ। ਅਮਾ ਕਿਹੜੀਆਂ ਸ਼ਰਤਾਂ ਬੀਬੀ ਆਦੀ? ਮੇਰੀ ਪਹਿਲੀ ਸ਼ਰਤ, ਉਹ ਵਾਕ ਕਰਬਲਾ ਦੀ ਲੁੱਟ ਦੇਵੇ, ਸ਼ਹਦਾ ਦੇ ਸਰ ਦੇਵੇ। ਕਿੰਨਾ ਬੰਦਾ ਹਾਏ ਨਹੀਂ ਕੀਤੀ ਲੁੱਟ ਦੀ ਤਫਸੀਲ ਸੁਣ ਸੇ? ਅਮਾ ਤਫਸੀਲ ਕਿਆ ਹੈ ਲੁੱਟ ਦੀ? ਬੀਬੀ ਆਦੀ ਪਹਿਲੇ ਨੰਬਰ 'ਤੇ ਮੇਰੀ ਮਾਂ ਦੀ ਹਦੀਸ ਕਿਸਾ ਵਾਲੀ ਚਾਦਰ ਦੇਵੇ। ਬੀਬੀ ਆਦੀ ਦੂਜੇ ਨੰਬਰ 'ਤੇ ਮੇਰੀ ਧੀ ਦਾ ਡਾਜ ਦੇਵੇ, ਮੇਰੇ ਭਰਾ ਦੀ ਉਂਗਲ ਦੇਵੇ, ਮੇਰੇ ਕਾਸਿਮ ਦਾ ਗਾਨਾ ਦੇਵੇ, ਅਕਬਰ ਦਾ ਸਿਹਰਾ ਦੇਵੇ, ਮੇਰੇ ਅਸਗਰ ਦੇ ਚੋਲੇ ਦੇਵੇ, ਮੇਰੀ ਸਕੀਨਾ ਦੇ ਦੁਰ ਦੇਵੇ। ਜੀ ਕਰਾਂ, ਇਹੋ ਹੱਕ ਗਰੀਬਾਂ ਦੇ ਗਾਮੇ 'ਚ ਰੋਵਣ ਦਾ। ਅਕਬਰ ਦੇ ਸਿਹਰੇ ਦੇਵੇ, ਮਾਸੂਮਾ ਦੇ ਦੁਰ, ਅਸਗਰ ਦੇ ਚੋਲੇ, ਕਾਸਿਮ ਦਾ ਗਾਨਾ, ਤ੍ਰੈ ਮਹਮਲ ਦੇਵੇ, ਬਸ਼ੀਰ ਮਹਾਰੀ, ਬਸ਼ੀਰ ਦਾ ਨਾਮ ਹੈ ਰਾਤ ਵੱਧ ਪਈ ਹੈ। ਸਮਾਂ ਅੱਜ ਪੱਕ ਲੱਗ ਗਏ, ਵਾਕਈ ਗਰੀਬ ਹੈ। ਬੀਬੀ ਆਦੀ ਮੈਂ ਤੱਡਾਂ ਦੀ ਗਰੀਬ ਹਾਂ, ਜੱਡਾਂ ਦਾ ਗਾਜ਼ੀ ਲੱਥਾ ਆਈ। ਅਮਾ ਅੱਜ ਪੱਕ ਲੱਗ ਗਏ, ਵੱਡੀ ਗਰੀਬ ਹੈ। ਬੀਬੀ ਆਦੀ ਕਿਵੇਂ? ਅਮਾ ਐਡੀ ਗਰੀਬ ਤਾਂ ਥੀ ਗਈ ਹੈ, ਪਰਦੇਸ਼ 'ਚ ਆ ਕੇ ਗੈਰ ਮਰਦਾਂ ਦੇ ਨਾਂ ਹੀ ਜ਼ੁਬਾਨ 'ਤੇ ਆ ਗਏ। ਬੀਬੀ ਆਦੀ ਸ਼ਾਮ 'ਚ ਆ ਕੇ ਮੈਂ ਗੈਰਤਮੰਦ ਨਾਂ ਚਾਹਤੇ, ਬੇਗੈਰਤਾਂ ਦੇ ਨਾਂ ਨਹੀਂ ਚਾਹਤੇ। ਸੁਣ ਸੋ, ਅਮਾ ਤੇ ਕੋਈ ਕਿਵੇਂ ਪਤਾ ਹੈ ਜੋ ਬਸ਼ੀਰ ਗੈਰਤਮੰਦ ਹੈ? ਬੀਬੀ ਆਦੀ ਜਿੱਦਾਂ ਪਹਿਲੀ ਵਾਰ ਆਈ ਹੈ, ਮੀਓ ਬਸ਼ੀਰ ਪਾਣੀ ਦਾ ਛਿੜਕਾ ਵਾਦਾ ਕਰੇਂਦਾ ਹਾਂ। ਅਕਬਰ ਦੀ ਜਨ ਕੁਆਂ ਦਾ ਡਿੱਠਾ ਇਸ ਬਾਈਪਾਸੇ ਮੂੰਹ ਕਰ ਗਈ ਆਈ, ਬਾਈਪਾਸੇ ਮੂੰਹ ਕਰਕੇ ਆਦਾ ਫਿਰਾ ਉਹਦੇ ਰੱਲੇ ਕੁਸ ਗਈ ਉਵੇਂ ਆ ਸ਼ਾਮ ਨਾ ਆਈ ਉਵੇਂ। ਅਜਰੋ ਕਮਲ ਅੱਲਾ, ਕਿਆ ਬਾਤ ਹੈ ਬਾਈ? ਅੱਲਾ ਦੀਆਂ ਦੇ ਪਰਦੇ ਕਰੀ, ਬਸ ਖਤਮ। ਵਹਿਣ 'ਤੇ ਆ ਗਈਆਂ, ਤ੍ਰੈ ਮਹਿਮਲ, ਬਸ਼ੀਰ ਮਹਾਰੀ, ਇੱਕ ਅਲਹਿਦਾ ਮਕਾਨ। ਵੱਡੀ ਦੀ ਥੰਬੀ ਵੀ ਆਦੀ ਹੈ, ਮੈਂ ਸੱਤ ਨਹੀਂ ਬਹਿ ਕੇ ਮੈਂ ਭਰਾ ਦਾ ਮਾਤਮ ਕਰੇ ਸਾਂ। ਮਾਤਮੀ ਉਹ ਸੱਤ ਨਹੀਂ ਹੈਰਾਨ ਥੀ ਕਿ ਡਿੱਠਸ, ਅੰਮਾ ਇਹਦੀ ਤਾਂ ਸਿੱਖਦੀ ਵਧੀ, ਅਜਾ ਸੱਤ ਨਹੀਂ ਰਸੇ ਪੋਤਰੋ ਤੋਂ ਦੇਖ ਕੇ ਆਦੀ ਆਹਦਾ ਜੋ ਹੈ ਸਿੱਖਦੀ ਵਧੀ। ਆਪ ਦੱਸ ਜੱਡਾਂ ਦਾ ਕੁੱਠ ਹੈ, ਮੈਂ ਕੋਈ ਰੱਜ ਕੇ ਰੁਣੀ ਹਾਂ। ਕਿਆ ਬਾਤ ਹੈ, ਮੈਂ ਕੋਈ ਰੱਜ ਕੇ ਜਿਹੜਾ ਪਤਾ ਕੋਈ ਨਾ ਨੇ, ਮੈਂ ਅਲੀ ਦੀ ਧੀ ਹਾਂ। ਸ਼ਾਮ ਦੀਆਂ ਔਰਤਾਂ ਤਰ੍ਹਾਂ ਮੈਂ ਕੋਈ ਫੁੱਲ ਮਾਰਿਆ, ਅਤੇ ਜੱਡਾਂ ਦਾ ਪਤਾ ਲੱਗਾ ਨੇ ਨਾ ਜੋ ਮੈਂ ਹੁਸੈਨ ਦੀ ਭੇਣ ਹਾਂ। ਬੀਬੀ ਆਦੀ ਆਪਣੇ ਕੀਤੇ 'ਤੇ ਪਸ਼ੇਮਾਨ ਵੀ ਹਨ, ਪਰੇਸ਼ਾਨ ਵੀ ਹਨ। ਅਲਹਿਦਾ ਮਕਾਨ ਦੇਵੇ, ਸੱਤ ਨੇ ਬਹਿ ਕੇ ਮੈਂ ਬਿਰਾ ਦਾ ਮਾਤਮ ਕਰੇ ਸਾਂ, ਮੈਂ ਦੁਨੀਆ ਕੋ ਦੱਸੇ ਸਾਂ ਹੁਸੈਨ ਕੌਣ ਆਈ, ਉਹਦੇ ਮਰਾਵਣ ਵਾਲਾ ਕੌਣ। ਬਸ ਖਤਮ, ਮਜਲਿਸ ਮਿਲ ਗਿਆ, ਮਕਾਨ, ਮਹੱਲੇ ਦਾ ਨਾਮ ਦਾਰੁਲ ਹਿਜਾਰਾ, ਪੱਥਰਾਂ ਨਾਲ ਪੂਰੇ ਮਹੱਲੇ ਦੀ ਤਾਮੀਰ, ਵਸੀਉ ਅਰੀਜ਼ ਹਵੇਲੀ ਆਈ। ਅੱਜ ਹੀ ਹਵੇਲੀ ਮੌਜੂਦ ਹੈ, ਲੇਕਿਨ ਅੱਜ ਉਹ ਬਿਲਕੁਲ ਮੁਖਤਸਰ ਹੈ, ਕਲੋਜ਼ ਹੈ। ਇਮਤਦਾਦ ਦੇ ਜ਼ਮਾਨਾ 1350 ਸਾਲ ਤੋਂ ਜ਼ਿਆਦਾ ਅਰਸਾ ਗੁਜ਼ਰ ਗਏ, ਹੁਣ ਉਹ ਹਵੇਲੀ ਮੁਖਤਸਰ ਹੈ, ਜਿੱਦਾਂ ਅਲੀ ਦੀ ਧੀ ਕੋ ਮਿਲੀ ਆਈ ਵਸੀਉ ਅਰੀਜ਼ ਹਵੇਲੀ। ਜ਼ਖਮੀ ਭਰਜਾਈਆਂ ਕੋ ਨਾਲ ਲਾ ਕੇ ਆ ਬੈਠੀ ਹੈ ਫਿਰਾ ਦੀ ਮਾਤਮ ਦਾ। ਮਜਲਿਸ ਦੇ ਐਲਾਨ ਦੀ ਵਾਰੀ ਹੋਵੇ ਨਾ, ਜ਼ਾਕਰੀਨ ਬੈਠੇ ਨੇ, ਮੇਰੇ ਭਰਾ ਬੈਠੇ ਨੇ, ਮੇਰੇ ਆਪਣੀ ਮਜਲਿਸ ਆਪ ਬਾਨੀ ਹੈ, ਜ਼ਾਕਰ ਦੀ ਮਜਲਿਸ 'ਤੇ ਜ਼ਾਕਰ ਬਾਨੀ ਹੋਣ, ਮੋਮਿਨ ਬੈਠੇ ਹੋਏ ਜ਼ਾਕਰ ਬੈਠੇ ਨੇ, ਕੋਈ ਬੈਠੇ, ਐਲਾਨ ਹੋਵੇ ਨਾ ਮਜਲਿਸ ਦਾ। ਇਹ ਨਾ ਆਖਾ ਕਰੋ ਬਈ ਜਾਫਰੀ ਸਾਹਿਬ ਐਲਾਨ ਕਰੇ, ਹੈਦਰੀ ਸਾਹਿਬ ਐਲਾਨ ਕਰੇ ਸੀ, ਨਹੀਂ। ਮਜਲਿਸ ਦਾ ਐਲਾਨ ਕੋਈ ਖਾਨ ਹੋਵੇ, ਕੋਈ ਮਹਰ ਹੋਵੇ, ਕੋਈ ਮਲਿਕ ਹੈ, ਕੋਈ ਜੰਡੀਰ ਹੈ, ਕੋਈ ਸੈਯਦ ਹੈ, ਫਖਰ ਸਮਝ ਕੇ ਕੀਤਾ ਕਰੋ। ਕਿਉਂ ਜਿਹੜੀ ਸ਼ਾਮ 'ਚ ਅਲੀ ਦੀ ਧੀ ਪਹਿਲੀ ਮਜਲਿਸ ਪੜ੍ਹੀ ਹੈ, ਇਹਦਾ ਐਲਾਨ ਕਈ ਆਮ ਬੰਦੇ ਨਹੀਂ ਕੀਤਾ, ਪੰਜਵੇਂ ਇਮਾਮ ਕੀਤਾ। ਕਿਵੇਂ ਸ਼ਾਮ ਦੀਆਂ ਗਲੀਆਂ 'ਚ ਤੁਰਦੇ ਆਉਂਦਨ ਅਤੇ ਆਦੇ ਆਉਂਦਨ, ਸ਼ਾਮ ਦੀਆਂ ਵਸਦੀਆਂ, ਜੇ ਮੇਰੀਆਂ ਫੁੱਫੀਆਂ ਕੋ ਮੁਕਾਂ ਡੇਵਣੀ ਹੋਵੇ, ਅੱਜ ਸਾਰੀਆਂ ਕੈਦਾਂ ਰਿਹਾ ਹੋ ਗਈਆਂ। ਔਰਤਾਂ ਆ ਖੜੀਆਂ ਹਵੇਲੀ ਤੋਂ ਬਹਿਰ, ਇਮਾਮ ਸਜਾਦ ਪੰਜਾਂ ਦੀ ਯਾਦ ਆਏ, ਦੱਸਣਾ ਚਾਹੁੰਦਾ ਜਿਹੜੇ ਆਏ ਬੈਠੇ ਵੇ ਰੋਵਣ, ਆਲੇ ਮੁਹੰਮਦ ਦੀ ਨਿਗਾਹ ਹੈ, ਤੁਹਾਡਾ ਮਕਾਮ ਕਿਆ ਹੈ? ਪਹਿਲੀ ਮਜਲਿਸ ਜਿਹੜੀ ਅਲੀ ਦੀ ਧੀ ਪੜ੍ਹੀ ਹੈ, ਇਹ ਮਜਲਿਸ ਸੁਣਾ ਕੇ ਮੈਂ ਆਪਣੇ ਬਜ਼ੁਰਗਾਂ ਦੇ ਇੱਕ ਮਰਸੀਏ ਦਾ ਮਿਸਰਾ ਪੜ੍ਹਦਾ। ਸੌਗਾਤ ਗਮੇ ਮਾਤਮ ਦੀ ਨੀਅਤ 'ਤੇ ਆਏ ਬੈਠੇ ਵੇ, ਅਲੀ ਦੀ ਧੀ ਜਿਹੜੀ ਮਜਲਿਸ ਪੜ੍ਹੀ, ਪਹਿਲੇ ਦੱਸਣਾ ਚਾਹੁੰਦਾ ਜੋ ਬੀਬੀ ਦੀ ਨਿਗਾਹ ਹੈ, ਤੁਹਾਡਾ ਮਕਾਮ ਕਿਆ ਹੈ? ਇਮਾਮ ਅੰਦਰ ਹੈ ਨਾ, ਮੈਂ ਅੰਮਾ ਬਹਿਰ ਔਰਤਾਂ ਆਈਆਂ ਖੜੀਆਂ ਤੱਕ ਮੁਕਾਂ ਡੇਵਣ। ਬੀਬੀ ਆਦੀ ਉਹਨਾਂ ਕੋ ਆਖ ਹਿੱਕ ਇੱਕ ਕਰਕੇ ਆਵੇਣ, ਅੰਮਾ ਹਿੱਕ ਇੱਕ ਕਰਕੇ ਦੇਖ ਮੇਰੇ ਪਾਸੇ, ਉਹ ਭਾਈ ਹਿੱਕ ਇੱਕ ਕਰਕੇ, ਹਾਂ ਹਿੱਕ ਇੱਕ ਕਰਕੇ ਵੱਜਾ। ਬੀਬੀ ਆਦੀ ਤੁਹਾਡੇ ਮੈਂ ਕੋਈ ਭਰਾਵਾਂ ਦੀ ਮੌਤ ਖਾ ਗਈ ਹੈ, ਅੱਜ ਮੈਂ ਰੱਖਣੀ ਹੈ ਮਜਲਿਸ ਦੀ ਬੁਨਿਆਦ, ਅਤੇ ਮੈਂ ਅਜ਼ਾਦਾਰ ਮਾਤਮੀ ਔਰਤਾਂ ਕੋ ਦੱਸਣਾ ਹੈ ਜੋ ਮੇਰੀ ਨਿਗਾਹ 'ਚ ਉਹਨਾਂ ਦੀ ਇੱਜ਼ਤ ਕਿਤਨੀ ਹੈ।
ਬੀਬੀ ਆਦੀ ਜਿਹੜੀ ਆਸੀ ਮੈਂ ਇੱਕ ਇੱਕ ਦਾ ਉੱਠ ਕੇ ਇਸਤਕਬਾਲ ਕਰਾਂ ਅੱਲਾ ਧੀਆਂ ਦੇ ਪਰਦੇ ਕਰ ਇਸ ਇਲਾਕੇ ਵਾਲੇ ਜਿੱਥਾਂ ਜਿੱਦਾਂ ਜਾ ਮਿਲਦੀ ਗਈ ਹੈ ਬਹਾਨੀਆਂ ਗਈਆਂ ਜਦਾਂ ਔਰਤਾਂ ਬਹਿ ਗਈਆਂ ਅਲੀ ਦੀ ਧੀ ਥਲੀਆਂ ਟੇਕ ਕੇ ਉੱਠੀ ਬੀਬੀ ਆਦੀ ਸ਼ਾਮ ਦੀਆਂ ਵਸਦੀਆਂ ਮੈਂ ਤੁਹਾਡੀ ਸ਼ੁਕਰ ਗੁਜ਼ਾਰ ਹਾਂ ਮੇਰੇ ਫਿਰਾਓ ਦੀ ਮਜਲਿਸ 'ਤੇ ਆਈ ਹੋ ਪਹਿਲੀ ਮਜਲਿਸ ਅਲੀ ਦੀ ਧੀ ਪਈ ਪੜਦੀ ਹੈ ਬੀਬੀ ਆਦੀ ਅੱਜ ਦੀ ਮਜਲਿਸ 'ਚ ਮੈਂ ਲੱਸਣਾ ਚਾਹੁੰਦੀ ਹਾਂ ਜੋ ਮੇਰਾ ਫਿਰਾਓ ਭੱਜੇ ਘੋੜੇ ਦੀ ਦੀਨ ਤੂੰ ਕਿਵੇਂ ਲੱਥ ਔਰਤਾਂ ਹੱਥ ਬਲ ਕੇ ਆਦੀਆਂ ਮਿੰਨਤ ਲਾਓ ਸਾਨੂੰ ਪਤਾ ਹੀ ਨਹੀਂ ਲੇਕਿਨ ਚਾਹੁਣ ਨਹੀਂ ਆਏ ਇਤਨਾ ਦੱਸਾ ਜੋ ਕਰਬਲਾ ਦੀ ਪੂਰੀ ਤਾਰੀਖ ਦੇ ਅਸਬਾਬ ਕਿਆ ਹੈ ਅਲੀ ਦੀ ਧੀਆ ਦੀ ਜੇ ਪੂਰੀ ਤਾਰੀਖ ਸੁਣਨੀ ਉਹ 28 ਰਜਬਈ 60 ਹਿਜਰੀ ਅਧਰਾ ਤੇਲੇ ਮੈਂ ਮਾਂ ਦੀ ਕਬਰ ਛੋੜੀ ਬੀਬੀਆਂ ਦੀ ਪੰਜ ਸ਼ਬਾਨ ਕੋ ਮੱਕੇ ਆਈ ਆਟ ਕੋ ਮੇਰੇ ਹਰਾਮ ਤਰੁੱਟ ਗਏ ਦੂ ਦੀਦੀ ਗਰਈ ਮੈਂ ਕਰਬਲਾ ਪਹੁੰਚੀ ਛੇਵੀਂ ਦੀਦੀ ਗਿਰਦਾ ਪਾਣੀ ਬੰਦ ਹੋਏ ਸੱਤਵੀਂ ਗੁਜ਼ਰੀ ਹੈ ਅੱਠਵੀਂ ਗੁਜ਼ਰੀ ਹੈ ਨੌਵੀਂ ਗੁਜ਼ਰੀ ਹੈ ਉੱਤੋਂ ਨੌਵੀਂ ਦੀ ਰਾਤ ਆਈ ਹੈ ਇਹਦੀ ਔਖੀ ਰਾਤ ਆਈ ਨਾ ਕੋਈ ਮਾਂ ਸੁੱਤੀ ਹੈ ਕਰੋ ਤਿਆਰੀ ਵੀ ਮਾਤਮ ਦੀ ਯਾਰ ਕਿਉਂ ਸ਼ਰਮਾ ਕੇ ਬੈਠੇ ਰਹਿੰਦੇ ਯਾਰ ਬੀਬੀਆਂ ਦੀ ਐਡੀ ਔਖੀ ਰਾਤ ਆਈ ਇਸ ਰਾਤ ਨਾ ਕੋਈ ਮਾਂ ਸੁੱਤੀ ਹੈ ਨਾ ਕੋਈ ਭੈਣ ਸੁੱਤੀ ਹੈ ਜ਼ਈਫ ਮਾਵਾਂ ਹੈ ਜਵਾਨ ਪੁੱਤਰਾਂ ਦੇ ਸਰ ਝੋਲੀ ਚਾਏ ਨਾ ਕਹਿ ਮਾਂ ਦਾ ਵੈਣਾ ਦਾ ਅਕਬਰ ਕੱਲ ਨਹੀਂ ਚੜੇ ਕਾਸਮ ਤੋਂ ਪਹਿਲੇ ਤੇਰੀ ਲਾਸ਼ ਹੋਵੇ ਬੀਬੀਆਂ ਦੀ ਕਿਆ ਦੱਸਾਂ ਦਹਵੀਂ ਦੀ ਰਾਤ ਢੱਲੀਏ ਮੇਰੇ ਬਿਲਾਲ ਨੇ ਜ਼ਿੰਦਗੀ ਦੀ ਆਖਰੀ ਅਜ਼ਾਨ ਆਖੀ ਹੈ ਅਕਬਰ ਨੇ ਗੁਲਦਸਤਾ ਅਜ਼ਾਨ ਤੇ ਆ ਕੇ ਆਖੇ ਅੱਲਾਹ ਓ ਅਕਬਰ ਅਕਬਰ ਅਜ਼ਾਨ ਸ਼ੁਰੂ ਕੀਤੀ ਹੈ ਅਕਬਰ ਦੀ ਮਾਂ ਕੁਰਾਨ ਬੰਦ ਕੀਤੇ ਹੁਣ ਤੇ ਦੁਨੀਏ ਜਿੰਤੇ ਚਵੇੜ ਪਰਦਾ ਦੌਰ ਬੈਠੀ ਆਈ ਆ ਹੱਥ ਬਣ ਕੇ ਆਦੀਆ ਬੀਬੀਆਂ ਮਿੰਨਤ ਕਰੇਂਦੀਆਂ ਕੁਰਾਨ ਬੰਦ ਕਰੋ ਮੇਰੇ ਬਿਲਾਲ ਦੀ ਅਜ਼ਾਨ ਸੁਣੋ ਆਦੀਆ ਮੇਰਾ ਬਿਲਾਲ ਸੋਹਣੀ ਅਜ਼ਾਨ ਪਿਆ ਲੈਂਦੇ ਅਜਰੁਕਮਲਾ ਜੀ ਕਰਾਂ ਜੀ ਕਰਾਂ ਇਹੋ ਹੱਕ ਹੈ ਗਰੀਬਾਂ ਦੇ ਗਮੇ ਚ ਰੋਵਣ ਦਾ ਜਿਹੜਾ ਮਾਤਮ ਦੁਨੀਆ ਤੇ ਆਇਆ ਬੈਠੇ ਆਦੀ ਕੁਰਾਨ ਬੰਦ ਕਰੋ ਮੇਰੇ ਬਿਲਾਲ ਦੀ ਅਜ਼ਾਨ ਸੁਣੋ ਮੇਰੇ ਅਕਬਰ ਸੋਹਣੀ ਅਜ਼ਾਨ ਪਿਆ ਲੈਂਦੇ ਬੀਬੀ ਆਦੀ ਅਕਬਰ ਦੀ ਅਜ਼ਾਨ ਮੁੱਕੀ ਹੁਸੈਨ ਨਮਾਜ਼ ਪੜਾਈਏ ਮੌਕੇ ਦੀ ਗਵਾਹ ਜੋ ਹੈ ਬੀਬੀ ਆਦੀ ਨਮਾਜ਼ ਦਾ ਮੁੱਕਣਾ ਸਾਡੇ ਖੇਮੇ ਪਹਿਲਾ ਤੀਰ ਉਮਰ ਸਾਧ ਮਾਰੇ ਬੇਸ਼ਮਾਰ ਪਹਿਲੇ ਤੀਰ ਦਾ ਲੱਗਣਾ ਉਹ ਨੀ ਚੜਦਾ ਹੈ ਜੰਗ ਵਧਦੀ ਆਈਏ ਨੀ ਚੜਦਾ ਹੈ ਜੰਗ ਵਧਦੀ ਆਈਏ ਦੇਦੀ ਰਹੀਆਂ ਮੇਰੇ ਮਹਿਮਾਨ ਮਰੀਂਦੇ ਰਹਿਣ ਮੈਂ ਦੇਦੀ ਰਹੀਆਂ ਮੇਰੇ ਜਵਾਨ ਮਰੀਂਦੇ ਰਹਿਣ ਪੱਥਰ ਦਾ ਦਿਲ ਹੀ ਧੱਕਣ ਜਗਰੇ ਬੀਬੀਆਂ ਦੀਆਂ ਦੇਦੀ ਰਹੀਆਂ ਮੇਰੇ ਅਕਬਰ ਨੂੰ ਬਰਛੀ ਲੱਗਦੀ ਰਹੀ ਹੈ ਆਦੀਆਂ ਦੇਦੀ ਰਹੀਆਂ ਮੇਰੇ ਗਾਜ਼ੀ ਦੇ ਬਾਜ਼ੂ ਕਲਮ ਹੋਏ ਨਾ ਆਦੀਆਂ ਦੇਦੀ ਰਹੀਆਂ ਕਾਸਮ ਜੀ ਦਾ ਹੱਥ ਘੋੜੇ ਫੜ ਗਏ ਬਾਤ ਕੋਈ ਉਹਦੀਆਂ ਮੰਜ਼ਰ ਆਏ ਅਲੀ ਦੀ ਧੀ ਮਿੱਟੀ ਤੇ ਬੈਠੀ ਹੈ ਔਰਤਾਂ ਦੀਆਂ ਦੱਸਾਂ ਤਾਂ ਸਹੀ ਅੱਗਾਂ ਕਿ ਹੋਇਆ ਬੀਬੀਆਂ ਦੀਆਂ 70 ਕਦਮ ਦਾ ਪੰਥ ਆਈ ਆਦੀ ਫੇਰਾ ਮਰੀ ਦਾ ਪਿਆ ਮੈਂ ਕੁਰਾਨ ਸਰ ਤੇ ਜਾਈ ਖੜੀ ਹੈ ਆਦੀ ਖੜੀ ਮਨਾ ਮਾਰੀ ਦੇ ਛੁਡਾਵਣ ਵਾਲਾ ਨਾ ਮੈਂ ਮਸਾਹਿਬ ਹੁਣ ਵੀ ਸ਼ੁਰੂ ਕਰਦਾ ਤੂੰ ਕਿਉਂ ਥੱਕ ਗਏ ਮਸਾਹਿਬ ਕੋਈ ਮੁਕਤ ਨਹੀਂ ਗਿਆ ਮਸਾਹਿਬ ਹੁਣ ਵੀ ਸ਼ੁਰੂ ਕਰਦਾ ਜਿਹੜਾ ਮਾਤਮ ਦੀ ਨੀਅਤ ਤੇ ਆਇਆ ਬੈਠੇ ਬੀਬੀਆਂ ਦੀ ਫਿਰਾਉ ਦੀ ਸ਼ਹਾਦਤ ਦੇ ਬਾਅਦ ਤਮਹੀਦ ਮੁਕਾਈ ਖਾਣਾ ਮਸਾਹਿਬ ਸ਼ੁਰੂ ਵੀ ਕਰੇ ਨਾ ਬੀਬੀਆਂ ਦੀ ਫਿਰਾਉ ਦੀ ਸ਼ਹਾਦਤ ਦੇ ਬਾਅਦ ਉਹ ਰਾਤ ਆਈ ਜੇ ਕੁਛ ਸ਼ਾਮੇ ਗਰੀਬਾਂ ਸਰੇਂਦੇ ਇਹਦੀ ਔਖੀ ਰਾਤ ਆਈ ਇਸ ਰਾਤ ਨਜਫ ਛੋੜ ਕੇ ਬਾਬਾ ਮੇਰਾ ਪਹਰਾ ਦੇਖਣ ਬੀਬੀਆਂ ਦੀਆਂ ਯਾਰਾਂ ਦਾ ਪਹਿਲਾ ਪਾਰ ਆਈ ਮੈਂ ਅਕਬਰ ਦੀ ਸ਼ਾਦੀ ਵਾਲੇ ਜੇਵਰ ਪਾਤੇ ਅਕਬਰ ਦੀ ਸ਼ਾਦੀ ਦੇ ਜੇਵਰ ਪਾ ਕੇ ਮੈਂ ਕੂਫਾ ਟੁਰੀਆਂ ਕਰਬਲਾ ਤੋਂ ਕੂਫਾ 45 ਮੀਲ ਮੇਰਾ 43 ਕਦੀਆ ਬੀਬੀਆਂ ਦੀਆਂ ਕੂਫੇ ਆ ਕੇ ਪਹਿਲਾ ਖੁਤਬਾ ਮੈਂ ਪੜਾ ਦੂਜਾ ਸਜਾਦ ਪੜੇ ਤੀਜਾ ਮੇਰੀ ਬੇ ਔਲਾਦ ਭੈਣ ਪੜੇ ਆਦੀ ਆ ਗੱਲ ਖੁਤਬਾ ਪੜਨ ਦੇ ਬਾਅਦ ਮੈਂ ਕੂਫਾ ਫਤਿਹ ਕੀਤਾ ਕੂਫਾ ਦੀ ਫਤਿਹ ਦੇ ਬਾਅਦ ਮੈਂ ਅਕਬਰ ਦੀ ਜਨ ਸ਼ਾਮ ਵਿੱਚ ਗਏ ਨਹੀਂ ਆਏ ਮੈਂ ਜਦੋਂ ਪਹਿਲੀ ਵਾਰ ਆਈ ਐਮ ਮੇਰੇ ਹੱਥ ਰੁਦੇ ਹੋਏ ਤੁਹਾਡੀਆਂ ਝੋਲੀਆਂ ਮਸਰੂਫ ਆਦੀਆਂ ਹੋ ਸਕਦਾ ਹੈ ਕਹਿੰਦੀ ਕੋਈ ਹਸਰਤ ਰਹਿ ਗਈ ਹੋਵੇ ਮੇਰੀਆਂ ਕੈਦਾਂ ਛੁੱਟ ਗਈਆਂ ਆਦੀਆਂ ਝੋਲੀਆਂ ਭਰੋ ਮੈਂ ਕੋ ਪੱਥਰ ਮਾਰੋ ਮੈਂ ਵਤਨ ਤੇ ਵੱਲ ਝੋਲੀਆਂ ਭਰੋ ਮੈਂ ਕੋ ਪੱਥਰ ਮਾਰੋ ਸ਼ਾਮ ਦੀਆਂ ਕੋਈ ਉਬਾਲ ਨਹੀਂ ਭਾਈ ਸ਼ਾਮ ਦੀਆਂ ਔਰਤਾਂ ਉੱਠੀਆਂ ਨਾ ਦੀਆਂ ਮਿੰਨਤ ਲਾ ਮਾਫ ਕਰ ਸਾ ਕੋ ਪਤਾ ਨਹੀਂ ਜੋ ਤੂੰ ਅਲੀ ਦੀ ਧੀ
ਓ ਜਵਾਨਾ ਮਾਫੀ ਦਾ ਨਾਮ ਆਏ ਬੀਬੀਆਂ ਦੀਆਂ ਮਾਫ਼ ਕੀਤਾ ਇਹਨਾਂ ਦੀਆਂ ਨੀਵੇਂ ਨਹੀਂ ਕੋਈ ਸ਼ਾਮ ਦਾ ਕੰਮ ਦੱਸਾ ਬੀਬੀਆਂ ਦੀਆਂ ਸ਼ਾਮ ਦਾ ਕੰਮ ਆਦੀਆਂ ਉਹ ਗਰੀਬਾਂ ਵਾਲੇ ਕਬਰਿਸਤਾਨ ਮੇਰੀ ਧੀ ਦੀ ਕਬਰ ਜਨਾ ਗਰਮੀ ਵੱਧ ਵੰਜੇ ਪਾਣੀ ਜਾ ਕੇ ਮਾਸੂਮਾਂ ਦੀ ਕਬਰ ਤੇ ਲੱਗੀਆਂ ਵਜਾਏ ਅਖਾਏ ਸਕੀਨਾ ਜਾ ਕੇ ਸਾ ਪਾਣੀ ਖੇਲਾ ਮਿੰਬਰ ਦੀ ਕਸਮ ਚੌਥੇ ਨੰਬਰ ਤੇ ਕੋਈ ਓਡੀਆਂ ਸਾਰਾ ਹਰ ਔਰਤ ਝੋਲੀ ਬਣਾਈਏ ਕਹਿੰਦਾ ਸਾਰਾ ਹੀ ਰੁਬਾਬ ਦੇ ਜਨ ਅਸਗਰ ਦਾ ਸਾਰਾ ਹੀ ਹਰ ਔਰਤ ਦਾ ਮੇਰੀ ਝੋਲੀ ਆ ਦੇ ਰਹੀ ਅਸਗਰ ਦੀ ਜ਼ਖਮੀ ਗੱਲ ਤੇ ਪੋਸਲੇ ਕੇ ਆਦੀ ਪਿਆ ਤਾਰਾ ਫਜਰ ਦਾ ਉਹ ਚੜਸੀ ਵੋ ਬਚੜਾ ਪਾਏ ਮੁਰਗ ਬੁਲੇ ਸਲੇ ਬੋਲੀ ਆਦੀ ਮਾਮੂਲ ਮੁਤਾਬਿਕ ਜਿਹੜਾ ਹੁਣ ਤੱਕ ਮਾਤਾ ਮੈਂ ਸ਼ਾਮਿਲ ਨਹੀਂ ਹੋ ਸਕਦਾ ਫਿਰਾ ਆਇਆ ਕਿਵੇਂ ਹੈ ਮੌਲਾ ਦੇ ਜ਼ਾਕਰ ਅਦਰ ਖਾਨ ਫਿਰ ਆਇਆ ਕਿਵੇਂ ਤੇ ਭੈਣ ਸਦਾ ਕਿਵੇਂ ਹੁਸੈਨ ਦਾ ਸਾਰਾ ਹੋ ਕੇ ਹਵਾ ਵਿੱਚ ਰੁਕ ਗਏ ਸੁਣ ਸੋ ਇਹ ਮੇਰੇ ਬਜ਼ੁਰਗ ਹਣੀਰ ਸਾਹਿਬ ਦਾ ਮਰਸੀ ਹੈ ਖੂਨ ਦੇ ਕਲਮ ਨਾਲ ਲਿਖਿਆ ਹੋਇਆ ਹੁਸੈਨ ਦਾ ਸਾਰਾ ਹੋ ਕੇ ਹਵਾ ਵਿੱਚ ਰੁਕ ਗਏ ਭੈਣ ਝੋਲੀ ਬਣਾਈ ਹੈ ਜਿਹੜਾ ਵਹਿਣ ਕੇ ਰੋ ਰੋ ਕੇ ਖੜੀ ਆਦੀ ਹੈ ਰੱਬ ਬੰਦ ਛੁਡਾਈ ਵਲੀ ਰੁੱਤ ਰਿਹਾਈ ਆਵੀਰ ਪਿਆਰਾ ਵਤਨੇ ਜੁਲਾ ਹੈ ਆਵੀਰ ਪਿਆਰਾ ਵਤਨੇ ਜੁਲਾ ਹੈ ਜੀ ਰੋ ਕੇ ਪਈਆ ਦੀ ਉਵੇਂ ਜੁਲ ਵਸੂ ਹਾਂ ਜਿਵੇਂ ਵਸਦੇ ਹਾਸੇ ਨਿਖੜੀ ਦੇ ਕੀਤੇ ਵਧਾ ਦਿਲ ਉਦਾ ਦੋ ਮਿੰਟ ਮੈਨੂੰ ਗੱਲ ਕਰਨ ਦੇ ਮੈਂ ਨਿਆਜ਼ ਹੁਸੈਨ ਕਰਕੇ ਦੋ ਮਿੰਟ ਮੈਨੂੰ ਦੋ